गुड मॉर्निंग राई ਆਪਾਂ ਕਪੈਸਿਟੈਂਸ ਲੈਕਚਰ ਜਿਹੜਾ ਹੈ ਕੰਟੀਨਿਊ ਕਰ ਰਹੇ ਹਾਂ। ਇਹਦਾ ਇੱਕ ਲੈਕਚਰ ਕੱਲ ਅਪਲੋਡ ਕਰਤਾ ਸੀ ਜਿਹਦੇ ਵਿੱਚ ਆਪਾਂ ਬੇਸਿਕ ਡੈਫੀਨੇਸ਼ਨ ਪੜ੍ਹੀ, ਕੰਡਕਟਰ ਦਾ ਕੀ ਬਿਹੇਵੀਅਰ ਹੋਊਗਾ ਜਿਹਨੂੰ ਇਲੈਕਟ੍ਰਿਕ ਫੀਲਡ ਦੇ ਵਿੱਚ ਪਾਵਾਂਗੇ, ਇਲੈਕਟ੍ਰੋਸਟੈਟਿਕ ਸ਼ੀਲਡਿੰਗ ਪੜ੍ਹਿਆ, ਕਪੈਸਿਟੈਂਸ ਪੜ੍ਹਿਆ ਰਾਜੇ, ਸਸਪੈਕਟੇਬਿਲਿਟੀ ਪੜ੍ਹੀ, ਪੋਲਰਾਈਜੇਸ਼ਨ ਵੈਕਟਰ ਪੜ੍ਹਿਆ, ਡਾਇਲੈਕਟ੍ਰਿਕ ਪੋਲਰਾਈਜੇਸ਼ਨ ਪੜ੍ਹੀ, ਡਾਇਲੈਕਟ੍ਰਿਕ ਪੜ੍ਹਿਆ। ਇਹ ਸਾਰੀ ਕੁਝ ਚੀਜ਼ਾਂ ਆਪਾਂ ਡੈਫੀਨੇਸ਼ਨ ਜਿਹੜੀਆਂ ਨੇ ਸਟੱਡੀ ਕੀਤੀ ਸੀ ਰਾਜੇ। ਹੁਣ ਆਪਣੇ ਕੋਲ ਅੱਜ ਦਾ ਜਿਹੜਾ ਟੌਪਿਕ ਹੈ ਰਾਜੇ 2 ਨੰਬਰ ਦੇ ਵਿੱਚ ਆ ਜਾਂਦਾ ਹੈ ਰਿਲੇਸ਼ਨ ਬਿਟਵੀਨ ਸਸਪੈਕਟੇਬਿਲਿਟੀ ਐਂਡ ਡਾਇਲੈਕਟ੍ਰਿਕ ਕੌਂਸਟੈਂਟ। ਮਤਲਬ ਸਸਪੈਕਟੇਬਿਲਿਟੀ ਤੁਹਾਨੂੰ ਪਤਾ ਸਿੰਬਲ ਇਹ ਸੀਗਾ ਤੇ ਡਾਇਲੈਕਟ੍ਰਿਕ ਕੌਂਸਟੈਂਟ ਨੂੰ ਆਪਾਂ ਕਿਹਦੇ ਨਾਲ ਰਿਪਰੈਜ਼ੈਂਟ ਕਰਦੇ ਹਾਂ ਕਿ ਇਹਦੇ ਨਾਲ ਕਿ ਇਹਨਾਂ ਦੋਨਾਂ ਦੇ ਵਿੱਚ ਰਿਲੇਸ਼ਨ ਕੀ ਹੈ ਰਾਏ। ਤਾਂ ਇਹਨੂੰ ਦੋਨਾਂ ਦੇ ਵਿੱਚ ਰਿਲੇਸ਼ਨ ਫਾਈਂਡ ਆਊਟ ਕਰਨ ਲਈ ਆਪਾਂ ਸਟਾਰਟ ਕੀਤਾ ਰਾਏ। ਸਭ ਤੋਂ ਪਹਿਲਾਂ ਆਹ ਇੱਕ ਰਿਲੇਸ਼ਨ ਹੈ ਰਾਜੇ E = E0 - EP ਰਾਜੇ ਕਿ ਕਿਸੇ ਡਾਇਲੈਕਟ੍ਰਿਕ ਨੂੰ ਤੁਸੀਂ ਅਪਲਾਈ ਇਲੈਕਟ੍ਰਿਕ ਫੀਲਡ ਅਪਲਾਈ ਕੀਤੀ ਤੇ ਕਿੰਨੀ ਕੁ ਇਲੈਕਟ੍ਰਿਕ ਫੀਲਡ ਜਿਹੜੀ ਹੈ ਪੋਲਰਾਈਜੇਸ਼ਨ ਵਾਸਤੇ ਯੂਟੀਲਾਈਜ਼ ਹੋਈ। ਇਹਨਾਂ ਦੋਨਾਂ ਨੂੰ ਮਾਈਨਸ ਕਰਕੇ ਰਿਡਿਊਸ ਇਲੈਕਟ੍ਰਿਕ ਫੀਲਡ ਨਿਕਲੂਗਾ ਰਾਜੇ। ਠੀਕ ਹੈ, ਤਾਂ ਰਿਡਿਊਸ ਇਲੈਕਟ੍ਰਿਕ ਫੀਲਡ ਕਿਹਦੇ ਇਕੁਅਲ ਹੁੰਦਾ ਹੈ? ਅਪਲਾਈਡ ਜਿੰਨੀ ਤੁਸੀਂ ਇਲੈਕਟ੍ਰਿਕ ਫੀਲਡ ਕੀਤੀ ਹੈ ਜਿੰਨੀ ਤੁਹਾਡੇ ਕੋਲ ਯੂਟੀਲਾਈਜ਼ ਹੋਗੀ ਫॉर ਪੋਲਰਾਈਜੇਸ਼ਨ ਵਾਸਤੇ। ਇਹਨਾਂ ਦੋਨਾਂ ਨੂੰ ਮਾਈਨਸ ਕਰਕੇ ਜਿਹੜੀ ਇਲੈਕਟ੍ਰਿਸਿਟੀ ਨਿਕਲੂਗੀ ਰਿਡਿਊਸ ਇਲੈਕਟ੍ਰਿਕ ਫੀਲਡ ਨਿਕਲੂਗੀ ਰਾਜੇ। ਠੀਕ ਹੈ ਜੀ। E = E0 - EP। E ਕੀ ਹੈ? ਰਿਡਿਊਸ ਇਲੈਕਟ੍ਰਿਕ ਫੀਲਡ। E0 ਕੀ ਹੈ? ਅਪਲਾਈਡ ਇਲੈਕਟ੍ਰਿਕ ਫੀਲਡ। ਤੇ EP ਕੀ ਹੈ? ਜਿਹੜੀ ਯੂਟੀਲਾਈਜ਼ ਹੋਈ ਹੈ ਫॉर ਪੋਲਰਾਈਜੇਸ਼ਨ ਵਾਸਤੇ। ਡਾਇਲੈਕਟ੍ਰਿਕ ਪੋਲਰਾਈਜੇਸ਼ਨ ਪ੍ਰੋਸੈਸ ਪੜਾਈ ਸੀ ਨਾ। ਡਾਇਲੈਕਟ੍ਰਿਕ ਨੂੰ ਇਹਦੇ ਉੱਪਰ ਜੇ ਅਪੋਜ਼ਿਟ ਚਾਰਜ ਆਪਾਂ ਨੇ ਇੰਟਰੋਡਿਊਸ ਕਰਨੇ ਆ ਤਾਂ ਆਪਾਂ ਕੀ ਕਰਦੇ ਹਾਂ ਵਿਦ ਦਾ ਹੈਲਪ ਆਫ ਇਲੈਕਟ੍ਰਿਕ ਫੀਲਡ ਹੀ ਕਰਦੇ ਹਾਂ। ਤਾਂ ਉਸ ਪ੍ਰੋਸੈਸ ਨੂੰ ਕੀ ਕਹਿੰਦੇ ਆ ਆਪਾਂ? ਡਾਇਲੈਕਟ੍ਰਿਕ ਪੋਲਰਾਈਜੇਸ਼ਨ ਕਹਿੰਦੇ ਆ। ਤਾਂ E0 ਆਪਾਂ ਇੱਕ ਪਾਸੇ ਕਰ ਲਿਆ, E + EP ਆਪਾਂ ਇੱਕ ਪਾਸੇ ਕਰ ਲਿਆ ਰਹੇ। ਤੇ ਤੁਹਾਨੂੰ ਪਤਾ ਡਾਇਲੈਕਟ੍ਰਿਕ ਪੋਲਰਾਈਜੇਸ਼ਨ ਦੀ ਆਪਣੇ ਕੋਲ ਇਲੈਕਟ੍ਰਿਕ ਫੀਲਡ ਕਿਹਦੇ ਹੁੰਦੀ ਸੀਗੀ? σ/ε0। ਤਾਂ ਉਹਰੇ ਪੁੱਟ ਕਰਤਾ σp/ε0 ਰਾਜੇ। σp ਕਿਹਦੇ ਹੁੰਦਾ? P ਆਪਣੇ ਕੋਲ ਆ ਪੁੱਟ ਕਰਤਾ। P ਕੀ ਹੁੰਦਾ ਸੀਗਾ? ਆਪਣੇ ਕੋਲ ਪੋਲਰਾਈਜੇਸ਼ਨ ਆਪਣੇ ਕੋਲ ਵੈਕਟਰ ਤੇ ਪੋਲਰਾਈਜੇਸ਼ਨ P ਕਿਹਦੇ ਹੁੰਦਾ? ਸਸਪੈਕਟੇਬਿਲਿਟੀ ε0 × E। ਆ ਵੀ ਰਿਲੇਸ਼ਨ ਆਪਾਂ ਕੱਲ ਪੜਿਆ ਸੀਗਾ। ਔਰ ਕੀ ਕਰਤੇ ਆ ਪੁੱਟ ε0 ਕੀ ਹੋ ਗਿਆ? ਕੈਂਸਲ। E + ਸਸਪੈਕਟੇਬਿਲਿਟੀ ਤੇ E ਰਹਿ ਗਿਆ। E ਕੀ ਕਰ ਲਿਆ ਮੈਂ? ਕਾਮਨ। 1 + ਸਸਪੈਕਟੇਬਿਲਿਟੀ ਬਚਿਆ ਰਾਜੇ। ਇਹ E ਨੀਚੇ ਚਲਾ ਗਿਆ ਰਾਜੇ ਆਪਣੇ ਕੋਲ। E0/E ਕਿਹਦੇ ਹੁੰਦਾ ਹੈ? ਡਾਇਲੈਕਟ੍ਰਿਕ ਕੌਂਸਟੈਂਟ। ਠੀਕ ਹੈ ਜੀ। ਇੱਕ ਵਾਰ ਰਿਪੀਟ ਕਰ ਰਹੇ ਹਾਂ। E ਕਿਹਦੇ ਕੋਲ? E0 - EP ਰੱਖ ਲਿਆ। E0 ਉੱਧਰ ਚਲਾ ਗਿਆ ਰਾਜੇ। EP ਕੀ ਹੁੰਦਾ ਤੁਹਾਨੂੰ ਪਤਾ ਇਲੈਕਟ੍ਰਿਕ ਫੀਲਡ ਡਾਇਲੈਕਟ੍ਰਿਕ ਪੋਲਰਾਈਜੇਸ਼ਨ ਦੇ ਵਿੱਚ ਕਿਹਦੇ ਕੋਲ ਹੁੰਦੀ ਸੀ? ਕੱਲ ਆਪਾਂ ਦੱਸਿਆ σ/ε0 ਤੇ ਸਿਗਮਾ ਕਿਹਦੇ ਇਕੁਅਲ ਹੈ? P ਦੇ ਇਕੁਅਲ ਹੈ। ਤੇ P ਕਿਹਦੇ ਇਕੁਅਲ ਹੈ? ਆ ਵੀ ਪੜਿਆ ਪੋਲਰਾਈਜੇਸ਼ਨ ਆਪਣੇ ਕੋਲ। ਆ ਉਹਨੇ ਵੈਲਿਊ ਕੀ ਕਰਤੀ ਪੁੱਟ ε0 ਕੀ ਹੋ ਗਿਆ? ਕੈਂਸਲ। E ਕਾਮਨ ਕੱਢ ਲਿਆ ਆਪਣੇ E ਨੀਚੇ ਜਾ ਕੇ ਹੋ ਗਿਆ ਡਿਵਾਈਡ E0/E ਕਿਹਦੇ ਇਕੁਅਲ ਆ ਗਿਆ? K ਕੀ ਹੈ? ਡਾਇਲੈਕਟ੍ਰਿਕ ਕੌਂਸਟੈਂਟ। ਤਾਂ ਆ ਰਿਲੇਸ਼ਨ ਬਣ ਗਿਆ ਡਾਇਲੈਕਟ੍ਰਿਕ ਕੌਂਸਟੈਂਟ ਤੇ ਸਸਪੈਕਟੇਬਿਲਿਟੀ ਦੇ ਵਿਚਕਾਰ। ਕੀ ਰਿਲੇਸ਼ਨ ਬਣਿਆ ਕਿ ਡਾਇਲੈਕਟ੍ਰਿਕ ਕੌਂਸਟੈਂਟ 1 + ਸਸਪੈਕਟੇਬਿਲਿਟੀ ਹੁੰਦੀ ਰਹੇ। ਓਕੇ, ਨੈਕਸਟ ਆਉਂਦਾ ਰਹੇ ਕਪੈਸਿਟਰ। ਕਪੈਸਿਟਰ ਦੀ ਸਟਰਕਚਰ ਬਾਰੇ ਪੜ੍ਹਦੇ ਹਾਂ। ਕਪੈਸਿਟਰ ਕੀ ਹੁੰਦਾ? 2 ਕੰਡਕਟਿੰਗ ਬੋਡੀ ਹੁੰਦੀਆਂ ਰਹੇ। 2 ਕੰਡਕਟਿੰਗ ਬੋਡੀਆਂ ਹੁੰਦੀਆਂ ਨੇ ਤੇ ਸੈਪਰੇਟਡ ਬਾਈ ਨੋਨ ਕੰਡਕਟਿੰਗ ਮੀਡੀਅਮ। ਮਤਲਬ ਇਹਨਾਂ ਦੋਨਾਂ ਦੇ ਵਿੱਚ ਕੀ ਹੁੰਦਾ ਹੈ? ਨੋਨ ਕੰਡਕਟਿੰਗ ਮੀਡੀਅਮ ਹੁੰਦਾ ਜਿਹਦੇ ਵਿੱਚ ਆਪਾਂ ਲਾਰਜ ਅਮਾਊਂਟ ਆਫ ਇਲੈਕਟ੍ਰਿਕ ਚਾਰਜ ਕੀ ਕਰ ਸਕਦੇ ਹਾਂ? ਸਟੋਰ ਕਰ ਸਕਦੇ ਹਾਂ ਇਨ ਸਮੋਲ ਸਪੇਸ ਦੇ ਵਿੱਚ। ਕਪੈਸਿਟਰ ਤੁਹਾਨੂੰ ਕੱਲ ਹੀ ਪੜਾਇਆ ਸੀਗਾ। ਇਟ ਇਜ਼ ਦਾ ਐਬਿਲਿਟੀ ਟੂ ਸਟੋਰ ਅ ਚਾਰਜ। ਤਾਂ ਇਹਦੀ ਸਟਰਕਚਰ ਕਿਵੇਂ ਹੁੰਦੀ ਰਾਜੇ? 2 ਆਪਣੇ ਕੰਡਕਟਿੰਗ ਬੋਡੀ ਹੁੰਦੀ ਹੈ। ਇਹਨਾਂ ਦੇ ਵਿੱਚ ਗੈਪ ਹੁੰਦਾ ਰਾਜੇ। ਇਨ ਗੈਪ ਦੇ ਵਿੱਚ ਨੋਨ ਕੰਡਕਟਿੰਗ ਮੀਡੀਅਮ ਹੁੰਦਾ। ਇਹਦੇ ਵਿੱਚ ਆਪਾਂ ਕੀ ਸਟੋਰ ਕਰਕੇ ਰੱਖ ਸਕਦੇ ਹਾਂ? ਲਾਰਜ ਅਮਾਊਂਟ ਆਫ ਇਲੈਕਟ੍ਰਿਕ ਚਾਰਜ ਸਟੋਰ ਕਰਕੇ ਰੱਖ ਸਕਦੇ ਹਾਂ ਰਾਜੇ। ਤੇ ਸਿੰਬਲ ਇਹਦਾ ਆਹ ਸਿੰਬਲ ਹੁੰਦਾ। ਇਹਨੂੰ ਆਪਾਂ ਜੇ ਆਹ ਕਪੈਸਿਟਰ ਲੱਗੇ ਇਹਦਾ ਮਤਲਬ ਇਹ ਫਿਕਸਡ ਕਪੈਸਿਟਰ ਹੈ। ਜੇ ਆਹ ਕਪੈਸਿਟਰ ਲੱਗੇ ਇਹਦਾ ਮਤਲਬ ਵੈਰੀਏਬਲ ਕਪੈਸਿਟੈਂਸ ਹੈ। ਮਤਲਬ ਇਹਦੀ ਕਪੈਸਿਟੈਂਸ ਜਿਹੜੀ ਹੈ ਚੇਂਜ ਹੁੰਦੀ ਰਹੇਗੀ ਰਾਜੇ। ਓਕੇ, ਨੈਕਸਟ ਆਪਾਂ ਪੜ੍ਹਦੇ ਹਾਂ ਕਿਹੜੇ ਪਰਪਸ ਵਾਸਤੇ ਆਪਾਂ ਕਪੈਸਿਟਰ ਯੂਜ਼ ਕਰਦੇ ਹਾਂ, ਕੀ ਪਰਪਸ ਹੁੰਦਾ। ਮੈਂ ਤੁਹਾਨੂੰ ਪਹਿਲੇ ਤਾਂ ਪਰਪਸ ਤੁਹਾਨੂੰ ਪਤਾ ਹੀ ਹੈ। ਇਟ ਇਜ਼ ਯੂਜ਼ ਟੂ ਸਟੋਰ ਇਲੈਕਟ੍ਰਿਕ ਚਾਰਜ। ਇਹਨੂੰ ਆਪਾਂ ਕਾਹਦੇ ਵਾਸਤੇ? ਇਲੈਕਟ੍ਰਿਕ ਚਾਰਜ ਨੂੰ ਸਟੋਰ ਕਰਨ ਵਾਸਤੇ ਯੂਜ਼ ਕਰਦੇ ਹਾਂ ਰਾਜੇ। ਇਟ ਕੈਨ ਸੇਫਲੀ ਅਬਜ਼ੋਰਬ ਲਾਰਜ ਅਮਾਊਂਟ ਆਫ ਚਾਰਜ। ਮਤਲਬ ਇਹਦੇ ਵਿੱਚ ਆਪਾਂ ਸੇਫਲੀ ਲਾਰਜ ਅਮਾਊਂਟ ਆਫ ਚਾਰਜ ਨੂੰ ਅਬਜ਼ੋਰਬ ਵੀ ਕਰ ਸਕਦੇ ਹਾਂ ਤੇ ਰਿਲੀਜ਼ ਵੀ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਐਪਲੀਕੇਸ਼ਨਸ ਕਿੱਥੇ ਕਪੈਸਿਟਰ ਯੂਜ਼ ਹੁੰਦੇ ਨੇ ਰਾਜੇ? ਇਹ ਇਲੈਕਟ੍ਰੀਕਲ ਐਪਲੀਕੇਸ਼ਨ ਜਿਵੇਂ ਕਿ ਰੇਡੀਓ ਸੈੱਟ, TV ਸੈੱਟ, ਇਹਨਾਂ ਸਾਰਿਆਂ ਦੇ ਵਿੱਚ ਇਹ ਕਪੈਸਿਟਰ ਜਿਹੜੇ ਨੇ ਲੱਗੇ ਹੁੰਦੇ ਨੇ ਰਾਜੇ। ਓਕੇ, ਨੈਕਸਟ ਆਉਂਦਾ ਰਾਏ ਕਿ ਰਿਲੇਸ਼ਨ ਕਿ ਜੇ ਆਪਾਂ ਨੇ ਕਿਸੇ ਸਫੈਰੀਕਲ ਕੰਡਕਟਰ ਦੀ ਕਪੈਸਿਟੈਂਸ ਕੱਢਣੀ ਹੈ ਤਾਂ ਉਹ ਕਿੰਨੀ ਹੋਏਗੀ ਰਾਏ? ਕਿ ਮਤਲਬ ਸਫੈਰੀਕਲ ਕੰਡਕਟਰ ਦੇ ਵਿੱਚ ਆਪਾਂ ਕਿੰਨਾ ਕੋਈ ਚਾਰਜ ਸਟੋਰ ਕਰਕੇ ਰੱਖ ਸਕਦੇ, ਉਹਦੀ ਕਪੈਸਿਟੈਂਸ ਜੇ ਆਪਾਂ ਕੱਢਣੀ ਹੈ ਉਹ ਕਿੰਨੀ ਹੋਏਗੀ ਰਾਏ। ਤਾਂ ਮੈਂ ਕੀ ਕੀਤਾ ਰਾਏ, ਇਹਦੇ ਲਈ ਇੱਕ ਸਫੈਰੀਕਲ ਕੰਡਕਟਰ ਲਿੱਤਾ ਜਿਹਦਾ ਰੇਡੀਅਸ ਕਿੰਨਾ ਹੈ ਆ ਇੱਕ ਸਫੈਰੀਕਲ ਮੈਂ ਕੰਡਕਟਰ ਲੈ ਲਿਆ ਜਿਹਦਾ ਰੇਡੀਅਸ ਕਿੰਨਾ ਆਪਣੇ ਕੋਲ r ਸੈਂਟਰ ਤੋਂ। ਠੀਕ ਹੈ, ਆ ਦੇਖੋ ਇੱਕ ਆਪਾਂ ਸਫੈਰੀਕਲ ਕੰਡਕਟਰ ਲੈ ਲਿਆ, ਉਹਦਾ ਰੇਡੀਅਸ ਕਿੰਨਾ ਹੈ r, ਉਹ ਤੇ ਚਾਰਜ ਪਿਆ ਸਮੋਲ q। हाँ लिखा हुआ है लेट स्मॉल चार्ज q be given to the sphere which is concentrated at the center of sphere. Potential at any point on the surface of the sphere is given by potential पता ही है कि इक्वल होगी v = 1/4πε0 q/r ਦੇ ਇਕੁਅਲ ਹੋਏਗੀ ਰਾਈਟ।
ਤੇ ਡੈਫੀਨੇਸ਼ਨ ਕੀ ਕਹਿੰਦੀ ਕਪੈਸਿਟੈਂਸ ਦੀ C ਕਿਹਦੇ ਕੋਲ ਹੁੰਦਾ Q upon V ਤੇ V ਦਾ ਫਾਰਮੂਲਾ ਆਪਣੇ ਕੋਲ ਆ ਹੈਗਾ ਇਹ ਵੈਲਿਊ ਪੁੱਟ ਕਰਤੀ Q ਨਾ Q ਕੀ ਹੋ ਜਾਊਗਾ ਕੈਂਸਲ ਤਾਂ C ਕਿਹਦੇ ਕੋਲ ਆ ਜਾਊਗਾ 4 ਪਾਈ ਐਪਸਾਈਲਨ ਨੋਟ R ਦੇ ਕੋਲ ਆ ਜਾਊਗਾ ਇਹਦਾ ਮਤਲਬ ਕਪੈਸਿਟੈਂਸ ਜਿਹੜੀ ਹੈ ਸਫੈਰੀਕਲ ਕੰਡਕਟਰ ਦੀ ਉਹ ਕਿਹਦੇ ਉੱਪਰ ਡਿਪੈਂਡ ਕਰਦੀ ਹੈ ਓਨਲੀ ਆਪਣੇ ਕੋਲ ਰੇਡੀਅਸ ਤੇ ਡਿਪੈਂਡ ਕਰਦੀ ਹੈ ਰਾਜੇ ਠੀਕ ਹੈ ਜੀ ਤਾਂ ਇਸੇ ਤਰ੍ਹਾਂ ਜੇ ਆਪਾਂ ਕਪੈਸਿਟੈਂਸ ਕੱਢਣੀ ਹੈ ਅਰਥ ਦੀ ਕਿਉਂਕਿ ਅਰਥ ਵੀ ਸਫੀਅਰ ਫਾਰਮ ਦੇ ਵਿੱਚ ਹੀ ਹੁੰਦਾ ਰਾਜੇ ਤਾਂ ਰੇਡੀਅਸ ਅਰਥ ਦਾ ਕਿੰਨਾ ਹੁੰਦਾ 6400 ਕਿਲੋਮੀਟਰ ਹੁੰਦਾ ਉਹਨੂੰ ਪਹਿਲਾਂ ਆਪਾਂ ਨੇ ਮੀਟਰ 'ਚ ਕਨਵਰਟ ਕਰ ਲਿਆ ਫਿਰ ਉਹ ਵੈਲਿਊ ਰੇ ਕੀ ਕਰਤੀ ਪੁੱਟ ਤਾਂ ਤੁਹਾਡੇ ਕੋਲ ਜਿਹੜੀ ਕਪੈਸਿਟੈਂਸ ਅਰਥ ਦੀ ਆਈ ਉਹ ਕਿੰਨੀ ਆਈ 711 ਮਾਈਕਰੋ ਫੈਰਡ ਆ ਗਈ ਰਾਜੇ ਇਹਨੂੰ ਸੋਲਵ ਕਰਕੇ ਜਿਹੜਾ ਬਣਿਆ ਤਾਂ ਕਿੰਨੀ ਬਣੀ 711 ਮਾਈਕਰੋ ਫੈਰਡ ਰਾਜੇ ਇਹ ਤਾਂ ਸੀਗੀ ਰਾਜਾ ਆਰਟੀਕਲ ਆਪਣੇ ਕੋਲ ਜੇ ਆਪਾਂ ਕਪੈਸਿਟੈਂਸ ਕੱਢਣੀ ਹੈ ਕਿਸੇ ਸਫੈਰੀਕਲ ਕੰਡਕਟਰ ਦੀ ਤਾਂ ਉਹਦਾ ਕੀ ਰਿਲੇਸ਼ਨ ਹੈ ਠੀਕ ਹੈ ਜੀ ਹੁਣ ਆਪਾਂ अगला आर्टिकल इंपॉर्टेंट है 5 मार्क्स के आता होंगे रहे 3 मार्क्स 5 मार्क्स पक्का कैपेसिटेंस ऑफ पैरेलल प्लेट कैपेसिटर मतलब एक पैरेलल प्लेट कैपेसिटर ਦੇ ਵਿੱਚ ਆਪਾਂ ਕਿੰਨਾ ਕੋ ਚਾਰਜ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਜਾਂ ਆਪਾਂ ਇਹ ਕਹੀਏ ਕਿ ਪੈਰਲਲ ਪਲੇਟ ਦੀ ਕੈਪੈਸਿਟਰ ਦੀ ਕੈਪੈਸਿਟੈਂਸ ਜੇ ਆਪਾਂ ਚੈੱਕ ਕਰਨੀ ਹੈ ਕੱਢਣੀ ਹੈ ਤਾਂ ਉਹ ਦੇਖਣੇ ਕਿਹੜੇ ਪੈਰਾਮੀਟਰ ਦੇ ਉੱਪਰ ਉਹ ਡਿਪੈਂਡ ਕਰਦੀ ਰਹੇ ਤਾਂ ਇਹਦੇ ਲਈ ਮੈਂ ਇੱਕ ਪੈਰਲਲ ਪਲੇਟ ਕੈਪੈਸਿਟਰ ਲਾਂਗਾ ਰਾਜੇ ਆ ਲੈ ਲਿਆ ਰਾਜੇ ਆ ਪੈਰਲਲ ਪਲੇਟ ਕੈਪੈਸਿਟਰ ਲੈ ਲਿਆ ਠੀਕ ਹੈ ਇਹਨਾਂ ਦੇ ਵਿੱਚ ਕੁਝ ਸਮੋਲ ਡਿਸਟੈਂਸ ਹੈ ਰਾਜੇ ठीक है वो डिस्टेंस कितना है स्मॉल डी है फाइनल डायग्राम नैक्सट पेज पे पर फिलहाल मैं आ लाइना के नाल तुहानूं आ डायग्राम से समझा दा एक आपां पैरेलल प्लेट कैपेसिटर लेते आ एक आर ते एस आप पैरेलल प्लेट्स ने इन्हां दोनों दे विच अपने कोल गैप है वो गैप कितना है स्मॉल डी उस गैप दे विच की है अपने कोल एयर है राजे ठीक है प्लेट आर ते पॉजिटिव चार्ज है प्लेट एस ते नैगेटिव चार्ज है मतलब इहदे उपर सरफेस चार्ज डेंसिटी सिग्मा है इहदे उपर सरफेस चार्ज डेंसिटी पॉजिटिव सिग्मा इहदे विच नैगेटिव ये सारा कुछ उरे लिखिया होया ठीक है जी ਹੁਣ ਆਪਾਂ ਡੈਰੀਵੇਸ਼ਨ ਸਟਾਰਟ ਕਰ ਆ ਦੇਖੋ ਆਹੀ ਆਰ ਪਲੇਟ ਹੈ ਐਸ ਦੋਨੋਂ ਪੈਰਲਲ ਨੇ ਰਾਜੇ ਇਹਦੇ ਉੱਪਰ ਪੋਜ਼ਿਟਿਵ ਹੈ ਇਹਦੇ ਉੱਪਰ ਨੈਗੇਟਿਵ ਹੈ ਰਾਜੇ ਵਿੱਚ ਕੀ ਹੈ ਡਿਸਟੈਂਸ ਹੈ ਇੱਧਰ ਆਪਣੇ ਕੋਲ ਕੀ 에ਅਰ ਹੈ ਆਪਾਂ ਇਹਦੇ 'ਚ ਇਲੈਕਟ੍ਰਿਕ ਫੀਲਡ ਅਪਲਾਈ ਕਰ ਰਹੇ ਹਾਂ ਠੀਕ ਹੈ ਜੀ ਤਾਂ ਕਿ ਆਪਣੇ ਇਹਦੇ ਉੱਪਰ ਪੋਜ਼ਿਟਿਵ ਚਾਰਜ ਆ ਜਾਏ ਇਹਦੇ ਉੱਪਰ ਨੈਗੇਟਿਵ ਚਾਰਜ ਆਏ ਤਾਂ ਹੀ ਆਏ ਨੇ ਇਹ ਪੋਜ਼ਿਟਿਵ ਤੇ ਨੈਗੇਟਿਵ ਚਾਰਜ ਠੀਕ ਹੈ ਜੀ ਤਾਂ ਇਲੈਕਟ੍ਰਿਕ ਫੀਲਡ ਤੁਹਾਨੂੰ ਪਤਾ ਡਾਇਲੈਕਟ੍ਰਿਕ ਪੋਲਰਾਈਜੇਸ਼ਨ ਪ੍ਰੋਸੈਸ ਪਹਿਲਾਂ ਵੀ ਆਪਾਂ ਡੈਫੀਨੇਸ਼ਨ ਪੜ੍ਹਾਈ ਹੈ ਕਿ ਡਾਇਲੈਕਟ੍ਰਿਕ ਪੋਲਰਾਈਜੇਸ਼ਨ ਪ੍ਰੋਸੈਸ ਕੀ ਹੁੰਦੀ ਹੈ ਕਿ ਜੇ ਆਪਾਂ ਕਿਸੇ ਡਾਇਲੈਕਟ੍ਰਿਕ ਤੇ ਇਲੈਕਟ੍ਰਿਕ ਫੀਲਡ ਅਪਲਾਈ ਕਰੀਏ ਤਾਂ ਉਹਦੇ ਉੱਪਰ ਇੰਡਿਊਸ ਹੋ ਜਾਂਦਾ ਪੋਜ਼ਿਟਿਵ ਤੇ ਨੈਗੇਟਿਵ ਚਾਰਜ ਤਾਂ ਮੈਨੂੰ ਕਿੰਨਾ ਇਲੈਕਟ੍ਰਿਕ ਫੀਲਡ ਅਪਲਾਈ ਕਰਨਾ ਪੈਂਦਾ ਉਹ ਕਿੰਨਾ ਦੱਸਿਆ ਸੀਗਾ ਸਿਗਮਾ ਅਪੋਨ ਐਪਸਾਈਲਨ ਠੀਕ ਹੈ ਜੀ ਇਹਨੀ ਇਕੁਏਸ਼ਨ ਨੰਬਰ ਮੈਂ ਫਸਟ ਮੰਨ ਲਈ ਇੱਕ ਰਿਲੇਸ਼ਨ ਤੁਸੀਂ 4th ਸਬ ਯੂਨਿਟ ਦੇ ਵਿੱਚ ਪੜ੍ਹੇ ਹੋ ਜਿਹਨੂੰ ਆਪਾਂ ਕਹਿੰਦੇ ਸੀ ਰਿਲੇਸ਼ਨ ਬਿਟਵੀਨ ਇਲੈਕਟ੍ਰਿਕ ਫੀਲਡ ਇੰਟੈਂਸਿਟੀ ਐਂਡ ਪੋਟੈਂਸ਼ੀਅਲ ਗ੍ਰੇਡੀਅੰਟ ਤਾਂ ਉਹ ਆਇਆ ਸੀਗਾ E = dV/dr -dV/dr ਆਇਆ ਸੀਗਾ ਪਰ ਆਪਾਂ ਮੈਗਨੀਟਿਊਡ ਦੀ ਫਾਰਮ ਦੇ ਵਿੱਚ ਲੈਂਦੇ ਆ ਤਾਂ dV ਕੀ ਹੁੰਦਾ ਆਪਣੇ ਕੋਲ ਕੀ ਹੁੰਦਾ ਸੀ dV ਪੋਟੈਂਸ਼ੀਅਲ V ਲਿਖ ਲਿਆ dr ਕੀ ਹੁੰਦਾ ਡਿਸਟੈਂਸ ਉਹਦਾ ਡਿਸਟੈਂਸ ਕਿੰਨਾ ਹੈ d ਤਾਂ E ਆਲਸੋ ਕਿਹਦੇ ਕੋਲ ਹੁੰਦਾ V/d और तो मैं V की वैल्यू कट ली V कितने होंगी है ED है ना आह DR है ठीक है जी E की वैल्यू उपर कटी हुई है कि सिग्मा अपॉन एप्सिलॉन नॉट और एक करती मैं पुट करती राइट देखो E कुछ सिग्मा अपॉन एप्सिलॉन नॉट ये तो डायलैक्ट्रिक पोलराइजेशन तो मिली E कुछ टू VD अपन पता ही एक रिलेशन होंगे V की वैल्यू कि निकल गई ED E की वैल्यू की करती मैं पुट आ पुट करती हुण सिग्मा भी तुहानूं पता है किहदे कोल हुंदा Q अपॉन A सिग्मा की जगह भी की पुट कर दो Q अपॉन A तो ये तुहाडे कोल V निकल गया रहे दोबारा आई रिपीट E किहदे कोल हुंदा सिग्मा अपॉन एप्सिलॉन नॉट E आल्सो किहदे कोल हुंदा V अपॉन D और तो V दी वैल्यू निकल गई कितनी E D फिर आ E की वैल्यू यूजिंग फस्ट उरे पुट करती सिग्मा तुहानूं पता सरफेस चार्ज डिस्ट्रीब्यूशन किहदे कोल Q अपॉन A तो आ तुहाडी V की वैल्यू निकल गई फिर अकॉर्डिंग टू डेफिनेशन कढ़नी की अपने कैपेसिटेंस C किहदे कोल हुंदा Q अपॉन V ठीक है जी फिर मैं उरे वैल्यू पुट करती रहे V की आ Q ने Q कट्टिया गया A एप्सिलॉन नॉट अपॉन D बचा रहे इसका मतलब की होया कि कैपेसिटेंस किसी पैरेलल प्लेट कैपेसिटर दी डायरैक्टली प्रपोर्शनल हुंदी है एरिए दे ते इनवर्सली प्रपोर्शनल हुंदी है डिस्टेंस दे न्यूमेरिकल पाऊंगा मैं इस करके ध्यान रखना है पैरेलल प्लेट दी कैपेसिटेंस जिहड़ी है डायरैक्टली प्रपोर्शनल एरिए दे ते इनवर्सली प्रपोर्शनल किहदी हुंदी है डिस्टेंस दे राजे ठीक है जिन्ना एरिया वधूगा उन्नी कैपेसिटेंस वधूगी और जिन्ना डिस्टेंस घटूगा उन्नी कैपेसिटेंस वधूगी ओके तो ये अज आपां ने पढ़िया कि अपने को की रिलेशन हुंदा सस्पेक्टेबिलिटी एंड इलैक्ट्रिक कांस्टेंट फिर उस तो बाद कैपेसिटर बारे पढ़िया परपस की सी कैपेसिटेंस जो आप दो आर्टिकल किए एक स्फेरिकल कंडक्टर का एक आपां ने पैरेलल प्लेट कैपेसिटर का ठीक है जी जो कोई टॉपिक नहीं समझ आया कोई डाउट होया तो मैनूं पूछ लियो रहे ओके थैंक यू।